ਇਹ ਮੇਰਾ ਘਰ ਵਾਲਾ ਆ ਤੇ ਸਾਡੇ ਚ ਬਹੁਤ ਪਿਆਰ ਹੈ ਤੁਸੀਂ ਬੋਲੋ ਕੁਛ ਆ ਮੈਂ ਤਾਂ ਇਹੀ ਕਹਿਣਾ ਸੀ ਜੀ ਖਾਓ ਪੀਓ ਐਸ਼ ਕਰੋ ਤੇ ਖੁਸ਼ ਰਿਹਾ ਕਰੋ ਹਾਂਜੀ ਗਾਇਸ ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ ਸੋ ਗਾਇਸ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਸਿੰਘ ਫੈਮ ਯੂਟਿਊਬਰ ਜੋ ਕਿ ਇੱਕ ਬਹੁਤ ਵਧੀਆ ਕਪਲ ਹੈ ਅੱਜ ਆਪਾਂ ਉਹਨਾਂ ਦੀ ਗੱਲ ਕਰਦੇ ਸੋ ਗਾਇਸ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਸਿੰਘ ਫੈਮ ਯੂਟਿਊਬਰ ਦਾ ਜਿੱਦਾਂ ਕਿ ਡਿਵੋਰਸ ਹੋ ਚੁੱਕਿਆ ਅਤੇ ਉਹਨਾਂ ਨੇ ਆਪਣੇ ਜਿੱਦਾਂ ਕਿ ਯੂਟਿਊਬ 'ਤੇ ਵੀ ਕਮਿਊਨਿਟੀ ਪੋਸਟ ਪਾ ਕੇ ਦੱਸ ਦਿੱਤਾ ਸੀ ਕਿ ਅਸੀਂ ਦੋਵੇਂ ਅਲੱਗ ਹੋ ਚੁੱਕੇ ਜਿੱਦਾਂ ਕਿ ਉਹਨਾਂ ਨੇ ਆਪਣੀ ਯੂਟਿਊਬ 'ਤੇ ਇੰਸਟਾਗ੍ਰਾਮ ਵੀ ਜਿੱਦਾਂ ਕਿ ਬੰਦ ਕਰ ਦਿੱਤਾ ਅਤੇ ਪੋਸਟਾਂ ਵਗੈਰਾ ਜਿੱਦਾਂ ਕਿ ਡਿਲੀਟ ਕਰ ਦਿੱਤੀਆਂ ਉਸ ਤੋਂ ਬਾਅਦ ਜਿੱਦਾਂ ਕਿ ਲੋਕਾਂ ਵੱਲੋਂ ਕੁਝ ਸਵਾਲ ਸਨ ਲੋਕਾਂ ਦੇ ਸਵਾਲ ਸਨ ਜੋ ਕਿ ਇਹਨਾਂ ਦੇ ਵਲੋਗਸ ਰੋਜ਼ ਦੇਖਦੇ ਸੀ ਅਤੇ ਜੋ ਕਿ ਇਹਨਾਂ ਨੂੰ ਪਿਆਰ ਕਰਦੇ ਸੀ ਉਹ ਪੁੱਛਦੇ ਆ ਜਿੱਦਾਂ ਕਿ ਹੁਣ ਜਿੱਦਾਂ ਕਿ ਬੱਚੇ ਦਾ ਖਿਆਲ ਕੌਣ ਰੱਖ ਰਿਹਾ ਬੱਚੇ ਕਿਸ ਕੋਲ ਰਹਿ ਰਿਹਾ ਅਤੇ ਕੁਝ ਲੋਕਾਂ ਦਾ ਕਹਿਣਾ ਬੱਚੇ ਜਿੱਦਾਂ ਕਿ ਮਨਦੀਪ ਕੋਲ ਰਹਿ ਰਿਹਾ ਅਤੇ ਕੁਝ ਲੋਕਾਂ ਦਾ ਕਹਿਣਾ ਜਿੱਦਾਂ ਕਿ ਬੱਚੇ ਦੀਕਸ਼ਾ ਕੋਲ ਰਹਿ ਰਹੇ ਕੁਝ ਕਮੈਂਟਸ ਵੀ ਦੇਖਣ ਨੂੰ ਮਿਲ ਰਹੇ ਆ ਜਿਸ ਵਿੱਚ ਲਿਖਿਆ ਫੀਲਿੰਗ ਬੈਡ ਫੋਰ ਦੈਮ ਬਟ ਆਈ ਥਿੰਕ ਮਨਦੀਪ ਸਰ ਇਜ਼ ਅ ਗੁੱਡ ਫਾਦਰ ਸੋ ਕਿਡਜ਼ ਸ਼ੁੱਡ ਬੀ ਵਿਦ ਹਿਮ ਸੋ ਗਾਇਸ ਤੁਸੀਂ ਦੇਖ ਹੀ ਸਕਦੇ ਹੋ ਜਿੱਦਾਂ ਕਿ ਦੱਸਿਆ ਜਾ ਰਿਹਾ ਕਿ ਮਨਦੀਪ ਬਹੁਤ ਵਧੀਆ ਜਿੱਦਾਂ ਕਿ ਪਿਤਾ ਸੀ ਅਤੇ ਬਾਕੀ ਗਾਇਸ ਤੁਹਾਡਾ ਕੀ ਵਿਚਾਰ ਹੈ ਕਿ ਬੱਚੇ ਕਿਸ ਕੋਲ ਰਹਿ ਰਹੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਸੋ ਗਾਇਸ ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਆ ਤਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਰੱਖਿਓ।